ਕਰਮਜੀਤ ਸਿੰਘ ਅਨਮੋਲ ਹੋਰਾਂ ਨੂੰ ਅਸੀਂ ਪੰਜਾਬੀ ਕਾਨਫਰੰਸ ਵੱਲੋਂ ਮਲਕੀਤ ਰੌਣੀ ਜੀ ਹੋਰਾਂ ਨੂੰ ਇਹ ਅਵਾਰਡ ਜਾ ਰਿਹਾ ਪੰਜਾਬੀ ਫਿਲਮ ਐਕਟਰ ਅਵਾਰਡ। ਮਲਕੀਤ ਰੌਣੀ ਜੀ ਹੋਰੀ ਦਾ ਪੰਜਾਬੀ ਸੁਰੀਲੀ ਗਾਇਕੀ ਦਾ ਅਵਾਰਡ ਵੀਰ ਸਿੰਘ ਹੋਰਾਂ ਵਾਸਤੇ ਉਚੇਚੇ ਤੌਰ 'ਤੇ। ਅੱਛਾ ਅਗਲਾ ਪੰਜਾਬੀ ਫਿਲਮ ਦਾ ਪੰਜਾਬੀ ਫਿਲਮ ਕੈਰੇਕਟਰ ਦਾ ਉਹਦੇ ਵਿੱਚ ਜਿਸ ਤਰ੍ਹਾਂ ਦਾ ਕੰਮ ਇਹਨਾਂ ਨੇ ਕੀਤਾ ਹੈ, ਜਿਵੇਂ ਮੈਂ ਅੱਗੇ ਵੀ ਕਿਹਾ ਕਿ ਪੰਜਾਬ ਦੀ ਫਿਲਮ ਇੰਡਸਟਰੀ ਹੁਣ ਬਹੁਤ ਉੱਚ ਪੱਧਰ 'ਤੇ ਚਲੀ ਗਈ ਹੈ। ਬੜੀ ਬੜੀ ਵੱਡੇ ਵੱਡੇ ਵਿਸ਼ਿਆਂ 'ਤੇ ਕੰਮ ਹੋ ਰਿਹਾ ਹੈ। ਹਰ ਵਿਸ਼ੇ ਹਰ ਕਿਰਦਾਰ ਨੂੰ ਜਿੰਨੀ ਸੁਚਲ ਢੰਗ ਦੇ ਨਾਲ ਇਹਨਾਂ ਨੇ ਨਿਭਾਇਆ ਹੈ, ਉਹਦੇ 'ਚ ਰੂਹ ਪਾਤੀ ਹੈ, ਜਾਨ ਪਾਤੀ ਹੈ, ਹਰ ਅੱਖ ਪੰਜਾਬੀਆਂ ਦੀ ਉਹਨਾਂ ਦੇ ਕੰਮ ਨੂੰ ਜਾਣਦੀ ਹੈ। ਉਹ ਸਾਡੇ ਉਚੇਚੇ ਪ੍ਰਾਹੁਣੇ ਨੇ, ਅੱਗੇ ਉਹਨਾਂ ਦੇ ਵਿਚਾਰ ਵੀ ਸੁਣੇ, ਉਹਨਾਂ ਦੇ ਸੁਰ ਵੀ ਸੁਣੇ, ਉਹਨਾਂ ਦੇ ਹਾਸਰਸੀ ਔਰ ਮੁਹੱਬਤੀ ਵਿਚਾਰ ਵੀ ਸੁਣੇ ਔਰ ਉੱਘੇ ਲੋਕ ਪੱਖੀ ਵਿਚਾਰ ਵੀ। ਮੈਂ ਪੰਜਾਬੀ ਕਰਮਜੀਤ ਸਿੰਘ ਅਨਮੋਲ ਹੋਰਾਂ ਨੂੰ ਅਸੀਂ ਪੰਜਾਬੀ ਕਾਨਫਰੰਸ ਵੱਲੋਂ ਜਸਵੰਤ ਸਿੰਘ ਜ਼ਫਰ ਜੀ ਔਰ ਕਰਮਜੀਤ ਅਨਮੋਲ ਜੀ ਰੁਕ ਜਾਣ। ਸਾਡੇ ਦੋਵੇਂ ਉਚੇਚੇ ਮਾਣਯੋਗ ਅਮਜਦ ਅਲੀ ਜਵੇਦ ਜੀ ਔਰ ਡਾਕਟਰ ਕਾਪਰ ਖਾਲਦ ਹੁਸੈਨ ਜੀ ਆਪਣੀਆਂ ਨਿਸ਼ਿਸ਼ਤਾਂ 'ਤੇ ਆਉਣ, ਬੜੀ ਮੁਹੱਬਤ। ਅਤੇ ਹੁਣ ਅਗਲਾ ਐਵਾਰਡ ਪੰਜਾਬੀ ਐਕਟਰਸ ਦਾ ਐਵਾਰਡ ਹੈ। ਉਹਦੇ ਪੂਰੇ ਪੰਜਾਬ ਦੀ ਇੱਕ ਤਰ੍ਹਾਂ ਸਮਝੋ ਮਾਂ ਹੋ ਨਿਤਰੀ ਨੇ, ਜਿਨ੍ਹਾਂ ਦਾ ਹਰ ਰੰਗ ਹਰ ਕਿਰਦਾਰ ਹੀ ਇੰਜ ਦਿਲਾਂ ਨੂੰ ਕਹਿੰਦੇ ਖਿੱਚ ਪਾਉਂਦਾ ਹੈ। ਅਤੇ ਸਾਡੇ ਅੰਦਰ ਧਰਤੀ ਨਾਲ, ਮਾਂ ਨਾਲ, ਜ਼ਿੰਦਗੀ ਨਾਲ, ਇੱਥੇ ਦੀ ਸੂਝ ਸਿਆਣਤ ਨਾਲ, ਵਿਜ਼ਡਮ ਦੇ ਨਾਲ ਇੱਕ ਮੋਹ ਪੈਦਾ ਕਰ ਦਿੰਦਾ ਹੈ, ਉਹਦਾ ਇੱਕ ਜਾਗ ਪੈਦਾ ਕਰਦੀ। ਇਹਨਾਂ ਦੀ ਕਲਾ ਨੂੰ ਸਲਾਮ ਹੈ। ਅਸੀਂ ਪੰਜਾਬੀ ਕਾਨਫਰੰਸ ਵੱਲੋਂ ਪੰਜਾਬੀ ਐਕਟਰਸ ਅਵਾਰਡ ਗੁਰਪ੍ਰੀਤ ਕੌਰ ਪੰਗੂ ਜੀ ਹੋਰਾਂ ਨੂੰ ਦੇ ਰਹੇ ਹਾਂ, ਸਾਰੇ ਮਾਣ ਦੇ ਨਾਲ, ਤੁਹਾਡੀਆਂ ਸਾਰਿਆਂ ਦੀਆਂ ਭਰਪੂਰ ਤਾੜੀਆਂ ਦੇ ਨਾਲ। ਸਾਡੇ ਪੰਜਾਬ ਦੀ ਮਾਣਯੋਗ ਕਲਾਕਾਰਾ, ਸਾਡੀ ਮਾਵਾਂ ਵਰਗੀ ਸੁਰੰਗਲੀ ਪ੍ਰੀਤ ਕੌਰ, ਗੁਰਪ੍ਰੀਤ ਕੌਰ ਪੰਗੂ ਜੀ। ਕਿਤੇ ਫਲਕ ਇਜਾਜ਼ ਕਿੱਥੇ ਵੇ ਕੁੜੀ, ਜੇ ਨੇੜੇ ਤੇੜੇ ਹੈ ਤੇ ਇੱਧਰ ਆ, ਇੱਧਰ ਧੁੱਪੇ ਆ ਜਾ, ਇੱਧਰ ਧੁੱਪੇ ਆ ਜਾ। ਬਿਸਮਿਲ।
ਬਿਸਮਿਲ੍ਲਾ। ਬਸ ਇੱਕੋ ਸ਼ਬਦ ਕਹੂੰਗੀ, ਇੰਨਾ ਪਿਆਰ ਮੁਹੱਬਤ ਤੋਂ ਬਾਅਦ ਜਦੋਂ ਮੈਂ ਮਰ ਜਾਵਾਂ, ਰੋਣਾ ਨਾ ਮੁਸਕਰਾ ਦੇਣਾ, ਮੇਰੀ ਅਰਥੀ ਨੂੰ ਚੱਕਣਾ ਨਾ ਧਰਤੀ 'ਚ ਦਬਾ ਦੇਣਾ, ਮੇਰੇ 'ਤੇ ਕੱਫੜ ਨਾ ਪਾਉਣਾ, ਉਹ ਮੇਰੇ ਹਮਦਰਦ ਦੋਸਤੋ ਇੱਕ ਚੱਕਰ ਲਾਹੌਰ ਦਾ ਲਵਾ ਦੇਣਾ। ਵਕਤ ਬੁਲੰਦ ਰੱਖੇ ਇੰਜੀ ਲਓ ਜੀ, ਸੰਗ ਤੇ ਸੰਗਾਂ ਨਾਲ ਸੰਗ ਮਿਲੇ ਹੈ ਜੀ, ਤੇ ਇੰਜੀ ਅਵਾਰਡ ਦੇ ਨਾਲ, ਅਵਾਰਡ ਵੀ ਕਲਾ ਦਾ ਹੀ ਹੈ ਤੇ ਕਲਾਕਾਰ ਸਾਡੇ ਜਿਨ੍ਹਾਂ ਦੀਆਂ ਗੱਲਾਂ ਸੁਣੀਆਂ ਫਿਲਮ ਬਾਰੇ ਅਸਾਂ ਦੋ ਦਿਨ, ਔਰ ਉਹਨਾਂ ਨੇ ਐਸੀ ਐਸੀ ਗੁੱਝੀ ਗੱਲ, ਵੱਡੀ ਗੱਲ, ਨਵੀਂ ਗੱਲ ਸਾਰੇ ਲਾਹੌਰੀਆਂ ਤੱਕ ਔਰ ਪੂਰੀ ਸੋਸ਼ਲ ਮੀਡੀਆ ਨੇ ਪੂਰੀ ਦੁਨੀਆ 'ਤੇ ਪਹੁੰਚਾਈ। ਇਹਨਾਂ ਦੇ ਉੱਤੇ ਹਰ ਕਿਰਦਾਰ ਹੀ ਫੱਬਿਆ, ਪੰਜਾਬੀ ਬਾਪ ਤੋਂ ਲੈ ਕੇ ਅਤੇ ਮਤਲਬ ਜਣੇ ਖਣੇ ਦਾ ਹਰ ਤਰ੍ਹਾਂ ਦਾ ਰੰਗ, ਔਰ ਕਲਾ ਦੇ ਬੜੇ ਜਾਣ ਉੱਗੇ, ਔਰ ਪੰਜਾਬੀ ਸਿਨੇਮੇ ਦੀ ਤਵਾਰੀਖ ਤੋਂ ਲੈ ਕੇ ਕਲਾ ਦੇ ਖੇਤਰ ਤੱਕ ਉਹਨਾਂ ਦਾ ਬੜਾ ਮਲਕੀਤ ਰੌਣੀ ਜੀ ਹੋਰਾਂ ਨੂੰ ਇਹ ਅਵਾਰਡ ਜਾ ਰਿਹਾ, ਪੰਜਾਬੀ ਫਿਲਮ ਐਕਟਰ ਅਵਾਰਡ ਮਲਕੀਤ ਰੌਣੀ ਜੀ ਹੋਰੀ ਦਾ, ਮਤਲਬ ਸੈਂਕੜੀਆਂ ਫਿਲਮਾਂ ਤੁਸੀਂ ਵੇਖੀਆਂ, ਪੈਰਲਲ ਥੀਏਟਰ ਦੇ ਉੱਤੇ ਇਹਨਾਂ ਦਾ ਵੱਡਾ ਕੰਮ ਹੈ। ਇਸੇ ਤਰ੍ਹਾਂ ਅਗਲਾ ਅਵਾਰਡ ਪੰਜਾਬੀ ਪੱਤਰਕਾਰੀ ਦਾ ਅਵਾਰਡ ਹੈ, ਜਿਨ੍ਹਾਂ ਨੇ ਹਜ਼ਾਰਾਂ ਲੇਖ, ਅਤੇ ਲਾਹੌਰ ਵੀ ਵਸਦੇ ਨੇ ਅਤੇ ਜਲੰਧਰ ਵੀ ਵਸਦੇ ਨੇ, ਬੜੇ ਉੱਘੇ ਲੇਖਕ ਵੀ ਨੇ, ਸੰਗੀਤ ਦੇ ਉੱਤੇ ਵੀ ਉਹਨਾਂ ਦਾ ਬਹੁਤ ਵੱਡਾ ਕੰਮ ਹੈ, ਪਰ ਅਸੀਂ ਇੱਥੇ ਉਹਨਾਂ ਨੂੰ ਪੰਜਾਬੀ ਪੱਤਰਕਾਰੀ ਦਾ ਅਵਾਰਡ ਦੇ ਰਹੇ ਹਾਂ, ਜਨਾਬ ਮਾਣਯੋਗ ਅਸ਼ੋਕ ਭੌਰਾ ਜੀ ਹੋਰਾਂ ਨੂੰ। ਅੱਛਾ, ਉਹਨਾਂ ਨੂੰ ਅਸੀਂ ਤੁਹਾਨੂੰ ਦੱਸ ਦਈਏ ਕਿ ਹੁਣ ਹੀ ਪਤਾ ਲੱਗਿਆ, ਕਈਆਂ ਨੂੰ ਪਤਾ ਹੀ ਨਹੀਂ ਕਿ ਅਵਾਰਡ ਜਾ ਰਹੇ ਨੇ, ਅਤੇ ਜਾਂ ਫਿਰ ਮੈਨੂੰ ਨਹੀਂ ਪਤਾ, ਜਿੱਦਾਂ ਦੀ ਹੈਰਾਨੀ ਉਹ ਵਿਖਾ ਰਹੇ ਨੇ ਤਾਂ ਮੈਨੂੰ ਇੰਝ ਲੱਗ ਰਿਹਾ। ਮਾਣਯੋਗ ਇੱਕ ਫੋਟੋ, ਹਾਂ ਅਗਲਾ ਅਵਾਰਡ ਪੰਜਾਬੀ ਪ੍ਰਚਾਰ ਦਾ, ਪੰਜਾਬੀ ਪ੍ਰਚਾਰਕ ਦੇ ਤੌਰ 'ਤੇ ਮਾਣਯੋਗ ਗੁਰਚਰਨ ਕੌਰ ਥਿੰਦ ਜੀ ਹੋਰਾਂ ਨੂੰ। ਗੁਰਚਰਨ ਕੌਰ ਥਿੰਦ ਜੀ ਹੋਰਾਂ ਨੇ ਪੰਜਾਬੀ ਦੀ ਬੜੀ, ਕਿੱਥੇ ਨੇ, ਨੇੜੇ ਨੇ। ਅੱਛਾ ਅਗਲਾ ਅਵਾਰਡ, ਅੱਛਾ ਅਗਲਾ ਅਵਾਰਡ ਯਾਰ ਪੁਲਿਸ ਵਾਲਿਆਂ ਨੂੰ, ਹਾਂ ਪਲੀਜ਼ ਪਲੀਜ਼, ਗੁਰਚਰਨ ਕੌਰ ਜੀ ਤੁਹਾਡਾ ਅਨਾਊਂਸਮੈਂਟ ਹੋ ਗਿਆ ਹੈ, ਅਵਾਰਡ ਤੁਹਾਨੂੰ ਅਸੀਂ ਦੇ ਰਹੇ ਹਾਂ ਪੰਜਾਬੀ ਪ੍ਰਚਾਰਕ ਦਾ, ਗੁਰਚਰਨ ਕੌਰ ਥਿੰਦ ਜੀ ਹੋਰਾਂ ਨੂੰ ਪੰਜਾਬੀ ਪ੍ਰਚਾਰ ਦਾ, ਪੰਜਾਬੀ ਸੇਵਾ ਦਾ ਉਚੇਚਾ ਅਵਾਰਡ ਪੰਜਾਬ ਦੇ ਇਸ ਕਾਨਫਰੰਸ ਵੱਲੋਂ ਉਚੇਚੇ ਤੌਰ 'ਤੇ ਦਿੱਤਾ ਜਾ ਰਿਹਾ। ਤੁਹਾਡੇ ਸਾਰਿਆਂ ਦੀਆਂ ਤਾੜੀਆਂ। ਸਹਿਜਪ੍ਰੀਤ ਮਾਂਗੜ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਸਟੇਜ 'ਤੇ ਵੀ ਤਸ਼ਰੀਫ ਲੈ ਆਉਣ।
ਸਾਡੇ ਅਗਲੇ ਅਵਾਰਡ ਦੇਣ ਵਾਸਤੇ। ਅਗਲਾ ਅਵਾਰਡ ਕੈਸਾ ਤਰਲ ਗੱਲਾਂ ਕਰਨ ਵਾਲਾ, ਔਰ ਇੰਜ ਜਿਵੇਂ ਮੈਨੂੰ ਨੀ ਕਿਧਰੇ ਕਿਧਰੇ ਉਤਾਰ ਜਿਹਾ, ਇੰਜ ਇੱਕ ਬੰਦਾ ਜਤਿੰਦਰ ਇੱਕ। ਅੱਛਾ ਅੱਛਾ, ਆ ਜਾਓ, ਬਿਸਮਿਲਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਹਜ਼ਾਰਾਂ ਮੀਲ ਪੈਦਾ ਕਰਕੇ ਇੱਥੇ ਪਹੁੰਚੇ ਹਾਂ, ਪੰਜਾਬੀ ਦੀ ਗੱਲ ਹੋ ਰਹੀ ਹੈ, ਪੰਜਾਬ ਦੀ ਗੱਲ ਹੋ ਰਹੀ ਹੈ। ਸੱਚੀ ਮੁੱਚੀ ਬੜਾ ਮਾਣ ਮਹਿਸੂਸ ਹੋ ਰਿਹਾ ਹੈ, ਬਹੁਤ ਸਾਰੇ ਇੱਥੇ ਬਾਹਰ ਮਿਲਦੇ ਨੇ ਕਿ ਪੰਜਾਬੀ ਦੀ ਗੱਲ। ਮੈਨੂੰ ਇੰਝ ਲੱਗਦਾ ਕਿ ਪੰਜਾਬੀ ਸੁੱਤੀ ਹੋਈ ਸੀਗੀ ਅਤੇ ਉਹਨੂੰ ਟੁੰਬ ਕੇ ਜਗਾਉਣ ਦਾ ਹੀਲਾ ਵਸੀਲਾ ਕੀਤਾ ਗਿਆ ਇਹ ਸਾਰੇ ਕਾਰਜ ਲਈ। ਜਿਨ੍ਹਾਂ ਨੇ ਇਹ ਕਾਰਜ ਸ਼ੁਰੂ ਕੀਤਾ ਅਤੇ ਜਿਨ੍ਹਾਂ ਨੇ ਨੇਪਰੇ ਚਾੜਿਆ, ਉਹਨਾਂ ਦਾ ਨਾਂ ਲੈਣ ਦੀ ਤਾਂ ਲੋੜ ਨਹੀਂ, ਬਹੁਤ ਵਾਰ ਵਾਰ ਲਿਆ ਗਿਆ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਸ਼ਾਲਾ ਇਹ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣ ਅਤੇ ਇਹ ਸਦਾ ਜਿਹੜੀ ਹੈ ਵਿਦੇਸ਼ਾਂ ਦੇ ਵਿੱਚ ਵੀ ਇਸੇ ਤਰ੍ਹਾਂ ਗੂੰਜਦੀ ਰਹੇ। ਪੰਜਾਬ, ਪੰਜਾਬੀਅਤ, ਪੰਜਾਬੀ ਬੋਲੀ ਜ਼ਿੰਦਾਬਾਦ। ਨਸੀਮ ਕੌਸਲ ਸੋਸ਼ਲ ਮੀਡੀਆ ਐਕਟੀਵਿਸਟ ਨੇ, ਉਹ ਸਾਡੇ ਮਾਣਯੋਗ ਮਹਿਮਾਨ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ ਬੜੀ ਮੁਹੱਬਤ। ਅੱਛਾ, ਅਗਲਾ ਅਵਾਰਡ ਮੈਂ ਆਪ ਇੱਕ ਹੁਣ ਇੱਕ ਅਵਾਰਡ ਜਿਹੜਾ ਨਾ ਉਹ ਥੋੜ੍ਹਾ ਤਰਤੀਬ ਉਹਦੀ ਬਦਲ ਲਈ, ਮੈਂ ਅੱਗੇ ਦੱਸ ਦਿਆਂ, ਕਿਉਂਕਿ ਮੈਂ ਮਾਂਗਟ ਜੀ ਆ ਗਏ ਨਾ ਸਟੇਜ 'ਤੇ, ਆਓ ਨਾ। ਅਸ਼ੋਕ ਭੌਰਾ ਜੀ ਤੁਸੀਂ ਵੀ ਆ ਜਾਓ, ਤੁਹਾਨੂੰ ਅਲੱਗ ਸਵਾਬ ਹੋਣਾ, ਤੁਸੀਂ ਵੀ ਤਾਂ ਅੱਗੇ ਵੀ ਜਾ ਕੇ ਹਿਸਾਬ ਦੇਣਾ ਹੀ ਹੈ ਨਾ, ਇੱਥੇ ਆਓ, ਇੱਥੇ ਹੀ ਦੇ ਦਿਓ ਥੋੜ੍ਹਾ ਜਿਹਾ। ਇਹਨਾਂ ਨਾਲ ਮੇਰਾ ਲਾਡ ਦਾ ਪਿਆਰ ਦਾ ਰਿਸ਼ਤਾ ਹੈ ਅਤੇ ਅਜੋਕਾ ਔਰ ਉੱਘਾ ਔਰ ਵੱਡਾ ਨਾਂ ਹੈ ਪੰਜਾਬੀ ਸ਼ਾਇਰੀ ਦਾ, ਜਨਾਬ ਜਸਵੰਤ ਸਿੰਘ ਜ਼ਫਰ ਜੀ ਹੋਰਾਂ ਨੂੰ। ਲਓ ਜੀ, ਹੁਣ ਫਿਰ ਗੱਲ ਅੱਗੇ ਵਧਾਈਏ, ਮੈਨੂੰ ਤਾਂ ਲੱਗਦਾ ਥੋੜ੍ਹੀ ਜਿਹੀ ਰੌਣਕ ਲਾ ਲਈ ਹੈ ਪਹਿਲੇ ਆਪਣਾ। ਇੱਕ ਵਾਰੀ ਆਸਟ੍ਰੇਲੀਆ ਗਿਆ ਤਾਂ ਉੱਥੇ ਮੈਂ ਗੱਲਾਂ ਹੀ ਵਧਾ ਤੀਆਂ, ਉਹ ਮੈਂ ਸਾਰਿਆਂ ਨੂੰ ਰਵਾ ਛੱਡਿਆ, ਐ ਵੀ ਪਤਾ ਨਹੀਂ ਕੀ ਟਰਾਂਸ ਬਣੀ ਉੱਥੇ, ਇੱਕ ਪੈਕਲਮ ਪਤਾ ਨਹੀਂ ਕੋਈ ਜਗ੍ਹਾ ਸੀ ਅਤੇ ਉੱਥੇ ਮੇਰੇ ਕਾਲਜ ਆਪਣੇ ਹੱਕੀ ਲੰਮੀਆਂ ਗੱਲਾਂ ਨੇ ਰੇਡੀਓ ਹਾਂਜੀ ਵਾਲੀਆਂ, ਉੱਥੇ ਮੇਰੇ ਪ੍ਰੋਗਰਾਮ ਵੀ ਚੱਲਦੇ ਰਹੇ, ਮੈਂ ਆਪਣੀ ਵੀ ਮਸ਼ਹੂਰੀ ਕਰ ਰਿਹਾ। ਉਹ ਇਵੇਂ ਕਿ ਪਤਾ ਨਹੀਂ ਕੀ ਕੀ ਟਰਾਂਸ ਚੱਲਦੀ ਹੈ ਮੇਰਾ, ਮੈਂ ਇਸ ਲਈ ਇਹਨਾਂ ਦਾ ਪਹਿਲਾ ਵਾਰੀ ਉਹ ਪ੍ਰੋਗਰਾਮ ਵੇਖਿਆ ਨਾ, ਜਿਸ ਸਰਲਤਾ ਨਾਲ ਇਹ ਬੋਲ ਰਹੇ ਸਨ, ਜਿਸ ਤਰ੍ਹਾਂ ਲਹਿਕਦੇ, ਇਹ ਮੈਨੂੰ ਕਹਿੰਦੇ ਯਾਰ ਤੂੰ ਗੱਲਾਂ ਕਰਦਾ ਤਾਂ ਇੰਝ ਲੱਗਦਾ ਤੂੰ ਸ਼ਬਦਾਂ ਦੀਆਂ ਬੁੱਝੀਆਂ ਪਾਉਂਦਾ, ਜਿਵੇਂ ਅਸੀਂ ਗੁੱਲੀ ਡੰਡੇ ਤਾਂ ਬੁੱਝੀਆਂ ਪਾਈਦੀਆਂ ਸਨ, ਤਾਂ ਮੈਂ ਕਿਹਾ ਲੱਗਦਾ ਆਪਣੀ ਗੱਲ ਤੁਸੀਂ ਮੇਰੇ 'ਤੇ ਪਾ ਤੀ। ਇਹ ਵੀ ਇੰਝ ਹੀ ਕਰਦੇ ਨੇ, ਰੱਬ ਸੋਹਣਾ ਇਹਨਾਂ ਦੇ ਵਕਤ ਬੁਲੰਦ ਕਰੇ, ਇਹਨਾਂ ਨੇ ਮਤਲਬ ਪੰਜਾਬੀ ਬੋਲੀ ਨੂੰ, ਪੰਜਾਬੀ ਪੱਤਰਕਾਰੀ ਨੂੰ, ਪੰਜਾਬੀ ਦੀ ਜਿਹੜੀ ਹੋਸਟਿੰਗ ਹੈ, ਐਂਕਰਿੰਗ ਹੈ, ਉਸ ਨੂੰ ਇੱਕ ਨਵਾਂ ਰੂਪ ਦਿੱਤਾ, ਇੱਕ ਨਵੀਂ ਨੁਹਾਰ ਦਿੱਤੀ, ਇੱਕ ਨਵੀਂ ਆਵਾਜ਼ ਸਾਨੂੰ ਮਿਲੀ। ਮਤਲਬ ਹੁਣ ਤੁਸੀਂ ਇੱਥੇ ਬੈਠੇ ਨਹੀਂ ਰਹਿਣਾ, ਆਉਣਾ, ਜਿਨ੍ਹਾਂ ਨੂੰ ਇਹ
ਜਿਨ੍ਹਾਂ ਨੂੰ ਇਹ ਅਵਾਰਡ ਜਾਣਾ ਹੈ, ਉਹਨਾਂ ਦਾ ਨਾਂ ਹੈ ਸਵਰਨ ਸਿੰਘ ਟਹਿਣਾ। ਸਵਰਨ ਸਿੰਘ ਟਹਿਣਾ ਜੀ ਹੋਰਾਂ ਨੂੰ ਸਾਰੀਆਂ ਮੁਹੱਬਤਾਂ ਦੇ ਨਾਲ ਇਹ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਉੱਚੇ ਉੱਚੇ ਤੌਰ 'ਤੇ ਪੰਜਾਬੀ ਪੱਤਰਕਾਰੀ ਔਰ ਪੰਜਾਬੀ ਐਂਕਰਿੰਗ ਦਾ, ਪੰਜਾਬੀ ਹੋਸਟ ਦਾ, ਪੰਜਾਬੀ ਮਿਜ਼ਮਾਨ ਦਾ ਅਵਾਰਡ ਦਿੱਤਾ ਜਾ ਰਿਹਾ। ਔਰ ਇਹਦੇ ਵਿੱਚ ਸਮਝ ਲਓ ਕਿ ਅਹਿਸਾਸ ਦੀ ਪੱਧਰ 'ਤੇ ਔਰ ਸਾਂਝ ਦੀ ਪੱਧਰ 'ਤੇ ਉਨਾ ਹੀ ਹਿੱਸਾ ਹਰਮਨ ਥਿੰਦ ਜੀ ਹੋਰਾਂ ਦਾ ਹੈ। ਇਹਨਾਂ ਦੇ ਨਾਂ ਦੀਆਂ ਵੀ ਤਾੜੀਆਂ ਜੋ ਇਹ ਰਲ ਕੇ ਚੱਜ ਦਾ ਵਿਚਾਰ ਕਰਦੇ ਨੇ, ਅਤੇ ਮੈਂ ਇਸ ਵੇਲੇ ਇਹਨਾਂ ਨੂੰ ਵੀ ਯਾਦ ਕਰਦਾ। ਅਤੇ ਮੇਰਾ ਮਨ ਹੈ ਕਿ ਉਹ ਵੀ ਨਾਲ ਖੜ੍ਹੇ ਹੋ ਕੇ ਇੱਕ ਫੋਟੋ ਇੱਕ ਤਾਂ ਉਹਨਾਂ ਦੀ ਹੋ ਜਾਏ ਅਤੇ ਨਾਲ ਤੁਹਾਡੀ ਵੀ ਹੋ ਜਾਏ। ਸਵਾਲ ਵੱਖਰਾ ਸੁਣਾਵਾਂ ਜਿਹੜਾ ਅੱਜ ਅਸੀਂ ਰਿਲੀਜ਼ ਕਰ ਪਾਉਂਦੇ ਦਿਲ ਨਾ ਛੱਡੀ ਕਹਿਤਾ ਮੈਂ ਰੱਬ ਨੂੰ ਕਿ ਇਕੱਠਿਆਂ ਨੂੰ ਸੱਦੀ ਚੱਲੀਏ ਤੂੰ ਐਵੇਂ ਦਿਲ ਨਾ ਛੱਡੀ ਕਹਿਤਾ ਮੈਂ ਰੱਬ ਨੂੰ ਕਿ ਇਕੱਠਿਆਂ ਨੂੰ ਸੱਦੀ ਹਰ ਮੁਸ਼ਕਿਲ ਨੂੰ ਕਰਕੇ ਆਸਾਂ ਦਿਆਂਗਾ ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ ਜੋ ਫਿਕਰ ਹੈ ਤੇਰੀ ਉਹ ਪਹਿਲਾਂ ਹੈ ਮੇਰੀ ਜੋ ਫਿਕਰ ਹੈ ਤੇਰੀ ਉਹ ਪਹਿਲਾਂ ਹੈ ਮੇਰੀ ਤੇਰੇ ਉੱਤਰੇ ਮੂੰਹ ਨੂੰ ਮੁਸਕਾਨ ਦਿਆਂਗਾ ਤੇ ਤੇਰੀ ਅੱਖ ਦੇ ਜਿੰਨੇ ਵੀ ਸੁਫਨੇ ਤੇਰੀ ਅੱਖ ਦੇ ਜਿੰਨੇ ਵੀ ਸੁਫਨੇ ਮੈਂ ਆਪਣੇ ਬਣਾ ਕੇ ਅੰਜਾਮ ਦਿਆਂਗਾ ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ ਤੂੰ ਹਿੱਸਾ ਰੂਹ ਦਾ ਤੇ ਪੱਗ ਮੇਰੇ ਸਿਰ ਦੀ ਤੂੰ ਹਿੱਸਾ ਰੂਹ ਦਾ ਤੇ ਪੱਗ ਮੇਰੇ ਸਿਰ ਦੀ ਤੂੰ ਹੱਕਦਾਰ ਜਿਸ ਦੀ ਸਨਮਾਨ ਦਿਆਂਗਾ ਨਾ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ ਤੈ ਉਮਰ ਲਿਖਾਵਾਂ ਮੈਂ ਗੀਤ ਲਿਖਾਂਗਾ ਨੀ ਤੇਰੇ ਅਹਿਸਾਸਾਂ ਨੂੰ ਜ਼ੁਬਾਨ ਦਿਆਂਗਾ ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ ਤੇ ਕੋਈ ਬਾਗ ਗੁਲਾਬਾਂ ਦਾ ਹਾਏ ਕੋਈ ਬਾਗ ਗੁਲਾਬਾਂ ਦਾ ਉਹ ਰੱਬ ਸੋਹਣਾ ਮੇਲ ਕਰੇ ਦੋਵੇਂ ਵਿਛੜੇ ਪੰਜਾਬਾਂ ਦਾ ਬਹੁਤ ਸ਼ੁਕਰੀਆ ਧੰਨਵਾਦ ਬੈਠੋ
ਨਹੀਂ ਫਲਕ ਇਜਾਜ਼ ਆਇਆ ਤੂੰ ਵੀ ਸੁਰਦੇ ਇੱਕ ਅੰਤਰਾ ਸਾਈ ਜਰਾ ਸਾਂਝਾ ਕਰ ਲਓ।